جناب ڈاکٹر مجاہد علی 500 روپیہ شاوا شاوا ہاتھ ہلایا اور جڑا بندہ پیسے دے سی ڈائریکٹ جنت وچ جڑا نہ دے سی او وی جا سی صحیح مگر رگڑی رگڑی تے ہاتھ ہلایا او مسلمانوں جتنی برادری آئے ہو نولاں دے تے جڑے اتلے مخت پلیٹا بیڑی کھلے ہو تسی وی کاشا دے والا ہاتھ پڑدا تہاڈا کیونکہ مصیب دا اے مصیب دی خوشی اے تے تہاڈی سارے دی ساتھ دی خوشی اے کوئی بندہ شرم نہ کرے پیسے دے مارا دے شاہو بھائی شاہو ہاتھ ہلائی آؤ ہلائے ہو بڑے ہاتھ وچ بریک بج گئی ہے چنگے بلے ٹردے ٹردے اللہ کرے بریک نہ بجے اے ہاتھ تہاڈے سدا سلامت رہن تا زندگی جڑے ہاتھ نال تسی لاڑے دینے ہو ویل دے رہے ہو باقاعدہ اپنا نام دس کے ویلا ہکائی آؤ وڑی وڑی آؤ اس تو بعد مڑ جڑا پھر وہ سٹی ہوا آج بندہ ایک روپیہ ہی گھر بچا کے لائے گیا تب بھی اس بندے نو بواسیر ہو جاوے یاد نہ شاباش بھائی شاباش پچھلے بڑھڑے آ تیرے کول کا شاید دے جا انہاں نوں تے گھروں دے کے جان چھڈاونی کوس ہاتھ لایا شاباش بھائی شاباش جتنی نولا دی برادری بیٹھے ہو 50,000 ماں بیان نہ لائی نہ ماں ایو کچھ کٹ کھٹنا تہاڈے کول جڑا تسی دین دے بیٹھے ہو شاباش ہاتھ لایا اور نہ کہیں تک گھوس گیا تب سوچا بڑے سائی تو میں دیکھو لو 2,000 لے رہا ہاں بھائی کٹ 2,000 میل تے تو اور آیا کیا اس نے زندہ باد زندہ باد رہتے جناب مار محسن نول ایڈوکیٹ وکیل صاحب 1,000 روپیہ انعام کرتے شکریہ ایک ایک کیس دے تسی لاکھ لاکھ روپیہ منگدے ہو اتنے 1,000 ہی نہیں دیتے ہو اج مان چھلی نہیں بیٹھا پڑوں گا انتظار دے وچ اللہ تعالیٰ تہانوں مدینہ منورہ لے جاوے تے جس طرح تسی کھلوتے رہے ہو ساری رات انہیں مسجد وچ گئے کرو جب رب دا ساتھ آوے نا اُتے مسجد والی بھجے کرو اسی ستے موئے پئے انہاں کوئی نماز دی سانو جگائیندا جے نہ پئے اٹھی چلیے نماز تے اسی رضائی دے وچوں منہ گھر کے آدا بڑا پڑ رہی نے کدا جاندے پئے بڑے پڑ رہی نے موڑ سائیں دے اپنا جے ستے پئے بندے نو اکھے ویرا پئے اگلے جاگ کے کرلو آیا کر ہائے کدے آو گئے ایک بار بھی صاحب مسجد وچ بیٹھ کے تبلیغ کیتی گل سنن والی نے کیونکہ ہر رات آنیدرا تھکاوٹ دے اگر شوٹے کرے نہ راتی فنکشن تے جانا میرے واسطے سمون نہیں کھیا ہی ہوئی ایک آنکھ میری پٹی کھلی ہے ایک نال میں ست ہویا اللہ کرے سی جگہ بنا تو سی سانو یہ جگہ لے ہوئی تھا انہیں ایک قدہ دے کل کوئی ایٹ تھڑک سی دیا ہے جانے بمدہ اسی اسی اکسا آئے ہستا بیٹھا آئے ایک قدہ دے نگڑے آئے میرے بار نکال کے مولوی صاحب مسجد میں تبلیغ کرن دا بیٹھا ہے کام ماس کام 40-50 بندہ مسجد میں موجود ہے مولوی صاحب نے تبلیغ کی تھی کہ مسلمانوں نماز پڑھی کرو روزے رکھے کرو زکات دیتی کرو نشے شراب تو پرہیز کیتا کرو چوری ڈاکے تو پرہیز کیتا کرو لڑائی فساد تو پرہیز کیتا کرو اللہ تعالیٰ ماں فرما دے سی یا اونی تبلیغ ختم ہوئی بار ہوئے کہ جاٹ دیا تھے جے ایڈا لما چھورا چھورے سمایت جاٹ مسیح دے جبارے جاٹ مولوی نے پیاکے مولانا صاحب کا میری کی سنیا ہے وہ جتنے بندے بیٹھے ہیں نا مسجد سارے بندے مول جٹ ڈال دے کے بھئی ایک دو آ گیا چھرے والا چھرے والا پہ کہ تسی جو اتنے بندے مسجد وچ بیٹھے ہو تواڈے جو مسلمان کیڑا ہے انہاں ایک دن وکھی ترکا والی او تھاڑ جو مسلماناں دا قاتل نے تے بڑے مسجد وچ بڑا جی اوے مینوں آ نہیں کسے بندے نہ کہے بھئی میں مسلمان پورا 5 منٹ چپ جے تو جٹ آکھے نا میرے کو ٹائم کوئی نہیں میں کسی اور مسجد کی جاونا ہے کیڑا ہے مسلمان ایک بندے دل چ رکھیا پیچھے بیٹھا ہے اس آکھے مارتا کے پیچھے جاونا ہے اس اٹھ کے آکھے بھائی میں مسلمان ہاں دس کی آنا چھوڑے آ کے تو مسلمان ہے ذرا میری باہر گھر سوڑ مسجد تو باہر
ਉਹਨੂੰ ਬਾਹਰ ਲੈ ਗਿਆ, ਜਿਹੜੇ ਪਿੱਛੋਂ ਬੰਦੇ ਬੈਠੇ ਉਹਨੂੰ ਨਾ ਕੇ ਲਾਏ ਬੈਠਾ, ਇਸ ਮੁਸਲਮਾਨ ਦੀ ਹੁਣ ਰੜੀ ਫੁਕੇ ਤੋਂ ਆ, ਇਹ ਕੋਈ ਖੈਰ ਦਾ ਛੁਰਾ ਨਹੀਂ ਚਾਹੇ ਮਤਲਬ ਜੱਟ ਬਾਹਰ ਲੈ ਗਿਆ। ਜੱਟ ਉਹਨੂੰ ਆਖੇ ਮੀਆਂ ਕੁਰਾਨ ਦੀ ਕਸਮ ਹੈ ਮੈਂ ਮੁਸਲਮਾਨ ਹਾਂ, ਮੈਂ ਲਈ ਵਾ ਨਾ 8-9 ਬੱਕਰੇ ਤੇ ਕਰਾਵਣੇ ਹਲਾਲ, ਤੇ ਮੇਰਾ ਬਿਰਾ ਇੱਕ ਤੂੰ ਹਲਾਲ ਕਰਕੇ ਤੇ ਦੇ ਦੂਏ ਮੈਂ ਉਹਨਾਂ ਦੇ ਕੋਲ ਕਰਾ ਲਏ ਸਾ ਉਸ ਆ ਘਿਓ ਲਾ ਖਲਾਮਾ ਤੇ ਇਹ ਗੱਲ ਸਾਨੂੰ ਮਸੀਤ ਚ ਨਾ ਕਰ ਸਕਦਾ, ਤੂੰ ਤਾਂ ਡਰਾ ਕੇ ਸਾਡੀ ਰੜੀ ਤੇ ਕੱਟੇ। ਉਸ ਜੱਟ ਕੋਲ ਛੁਰਾ ਲੈ ਲੈ ਬੱਕਰਾ ਹਲਾਲ ਕਰਕੇ ਛੁਰਾ ਮੁੜ ਜੱਟ ਜੇ ਪਤਾ ਵੀ ਅੰਦਰ ਹੀ ਬੈਠੇ ਨੀ, ਮੈਂ ਤਾਂ ਗਰ ਜਾਂਦਾ ਫਿਰ ਉਹ ਇੱਤਾ ਸਾ ਬੱਕਰਾ ਹਲਾਲ ਉਹ ਛੁਰੇ ਨਾਲ ਖੂਨ ਦਾ ਭਰੇ ਹੋਇਆ ਛੁਰਾ ਮੁੜ ਮਸੀਤ ਚ, ਹਾਂ ਇਹ ਤਾਂ ਬੱਕਰੇ ਦਾ ਖੂਨ ਛੁਰੇ ਦੇ ਉੱਤੇ ਜਾਂ ਉਸ ਆਖੇ ਨਾ ਤੁਹਾਡੇ ਚ ਮੁਸਲਮਾਨ ਖੇੜਾ ਹੈ ਬਕਵਾਸ ਕਰੇ ਸਾਰੇ ਪੈਸੇ ਸਾਡੇ ਬੜੀ ਮਿਹਰਬਾਨੀ ਜਨਾਬ ਸਾਡੇ ਦੋਸਤ ਮਿਹਰਬਾਨ ਜਨਾਬ ਨੌਨ ਬਿਰਾਦਰੀ ਇਨਾਮ ਕਰਦੇ ਹਨ ਜਨਾਬ ਕਬਾਲ ਮਸ਼ਹੂਰ ਸਰ ਟਾਈਮ ਦੇ ਅਣਗਿਣਤ ਰੁਪਏ ਜਨਾਬ ਜਨਾਬ ਨੌਨ ਬਿਰਾਦਰੀ ਜਨਾਬ ਸਾਡੇ ਲਾੜੇ ਦੇ ਨਾਮ ਤੇ ਇਨਾਮ ਕਰਦੇ ਹਨ ਜਨਾਬ ਕਾ ਬਹੁਤ ਬਹੁਤ ਸ਼ੁਕਰ ਹੈ। ਪਰ ਲਾੜਿਆ ਜਲਦੀ ਉੱਠਿਆ ਕਰ, ਮਾਂ ਬਾਤ ਕਿਉਂ ਉਠਾਵਣਾ ਪਾ, ਜਿਤਨਾ ਜਲਦੀ ਉੱਠਿਸੇ ਉਤਨਾ ਸਾਡਾ ਫਾਇਦਾ। ਇਹ ਗੱਲ ਮੇਰੇ ਫਿਰ ਇੱਥੇ ਮੁੱਕੀ, ਇੱਕ ਮੁਸੱਲੀ ਨਵਾਂ ਸਕੂਟਰ ਲੈ ਲਿਆ, ਨਵਾਂ ਮੋਟਰਸਾਈਕਲ ਮੁਸੱਲੀ ਬਿਰਾ ਲੈ ਲਿਆ, ਯਾਮਾ ਮੋਟਰਸਾਈਕਲ ਨੇ ਉੱਤੋਂ ਚਿੱਟਾ ਲੱਠੇ ਦਾ ਸੂਟ ਪਾਇਆ ਸੀ ਤੇ ਉਹਦਾ ਆਪਣਾ ਕਲਰ ਸੁਭਾਨ ਅੱਲਾਹ, ਇਹ ਮਾਲੂਮ ਹੁੰਦਾ ਪਿਆ ਜਿਵੇਂ ਦੋਥੇ ਚਿੱਟੋ ਨੇ ਬਦੋਤਾ, ਇਹ ਪਿਆ ਮਾਲੂਮ ਹੁੰਦਾ ਕੱਪੜੇ ਨਾਲ ਮੋਟਰਸਾਈਕਲ ਸਾਫ਼ ਕੀਤੋ ਸੀ, ਮੱਥੇ ਆਪ ਦੇ ਨੂੰ ਰੱਤੀ ਪੱਟੀ ਬੱਧੀ ਸੀ, ਸਟਾਰਟ ਕੀਤੋ ਸੀ ਪੈਸੇ ਹੋ ਕੇ ਆਇਆ ਕਰ, ਕੋਈ ਮੈਨੂੰ ਹਿਸਾਬ ਨਾਲ ਸੀ ਉਹ ਬੌਰੀ ਬਲਾ ਚੇਤੇ ਨਾਲ ਹੋ ਗਿਆ, ਆਹੋ ਬੰਦ ਕੀਤੀ ਬੈਠੀ। ਹੈਲੋ, ਬੜੀ ਮਿਹਰਬਾਨੀ ਜਨਾਬ ਵਸਦਰ ਨਾਲ ਬਰਾਦਰੀ ਔਰ ਜਨਾਬ ਸਾਡੇ ਆਏ ਮਹਿਮਾਨ ਵੀ ਬਹੁਤ ਮਿਹਰਬਾਨੀ। ਸਟਾਰਟ ਪਹਿਲਾ ਗੇਰ ਦੂਆ ਗੇਰ ਤ੍ਰੀਆ ਤੇ ਟਾਪ ਵਿੱਚ ਕਿਵੇਂ ਜਾਂਦਾ ਮੁਸੱਲੀ, ਕੰਮ ਆਸ ਕੰਮ ਜਿਤਨੀ ਵੀ ਉਹਦੀ ਸਪੀਡ ਉੱਤੇ ਲਿਖੀ ਹੋਈ ਆਏ ਨਾ 140 ਦੀ ਸਪੀਡ ਆਏ 140 ਦੇ ਅੰਦਾ ਕੀ ਤੁਸੀਂ ਅੱਗੋਂ ਦੋ ਲੜਕੀਆਂ ਪਈਆਂ ਸਟੂਡੈਂਟ ਸਕੂਲ ਜਾਂਦੀਆਂ ਪਈਆਂ ਮੁਸੱਲੀ ਦੀ ਅਚਾਨਕ ਉਹਨਾਂ ਲੜਕੀਆਂ ਨਜ਼ਰ ਹੋਈ ਨਾ ਤੇ ਮੁਸੱਲੀ ਉਹਨਾਂ ਨੂੰ ਵੇਖ ਤੇ ਦੋਵੇਂ ਹੱਥ ਛੱਡ ਦਿੱਤੇ, ਮੋਟਰਸਾਈਕਲ ਸਲਿਪ ਹੋਇਆ ਮੁਸੱਲੀ ਉਤਾਂਹ ਉੱਡ ਗਿਆ ਡਿੱਠਾ, ਆਏ ਲਾਤੀ ਤੁੱਟੀ ਪਈ, ਨੱਕ ਦੀ ਘੋੜੀ ਵੀ ਡਿੰਗੀ ਹੋਈ, ਦੋ ਦੰਦ ਵੀ ਉੱਡ ਕੇ ਬਾਹਰ, ਨੱਕ ਚ ਹੋਣ ਤੇ ਮੂੰਹ ਵਿੱਚ ਹੋਈ। ਸ਼ਾਬਾਸ ਉਹਨਾਂ ਲੜਕੀਆਂ ਦੀ, ਉਹ ਨਜ਼ਦੀਕ ਆ ਕੇ ਉਹਨਾਂ ਪੁੱਛਿਆ ਭਾਈ ਆਪ ਤਾਂ ਨੀਚੇ ਗਿਰ ਪੜੇ, ਭਾਈ ਆਪ ਤਾਂ ਨੀਚੇ ਗਿਰ ਪੜੇ, ਤੇ ਮੁਸੱਲੀ ਪਿਆ ਆਖਿਆ ਅਸਾਂ ਲਾਂਦੇ ਹੀ ਨਹੀਂ ਹੁੰਦੇ। ਤਾੜੀ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ। ਉਹ ਜੀ ਉਹ ਨਸ਼ਈਆਂ ਕਿਵੇਂ ਲਈ ਆਈ ਬੱਚੀ ਜਿਹੜੀ ਮਾਰ ਕੇ ਆਉਂਦੇ ਹੋਏ, ਉਹ ਮੈਨੂੰ ਚੇਤਾ ਵੀ ਸਿਰਫ ਤੇ ਚੁੱਪ ਕਰਕੇ ਖਲੋ ਜਾ, ਮੇਰੇ ਮੂੰਹ ਚ ਨਿਕਲਦੀ ਪਈ ਚੁੱਪ ਕਰੋ, ਇੱਕ ਵੀਰਾ ਸੀ ਘਰ ਬੱਚਾ ਜਾਂ ਪਿਆ
आंग डोडे आंग डोडे जनाब भाई नियाज कुरैशी साहब जनाब जनाब अरशाद चेयरमैन साहब जनाब साढ़े भाई बड़ी मेहरबानी वसदे रहो आबाद रहो सारे की बड़ी मेहरबानी शुक्रिया इलाका जिंदाबाद खैर हो आबाद रहो वसदे रहो बहुत मेहरबानी इलाका जिंदाबाद डॉक्टर साहब तू से भी आ जाओ सौ रुपया बच्चा मीर अलमल एडा नसीब वाला बाल आई ना या बच्चा जमया ते रुना या रुना मेरा सिया दी गां खाली आई ठठी ते मर गई ना क्यों धाड़ो है बाल अपना बहु रही ने ए लांती यार हुंदा कोई ना कोई ढोर लमा लगा हुंदा ए दी सगी दे नौ दे चूहा दे पियो आखे ना ना मेरी तो आम रे ना मैं दी कई कोशिश करे ना भैया ना ना रोवे बिलाई रखे बिलाई रखे आखिर के राज इतना चेर बैठा रहे जब पट्ठे बाहर निकले पिछ मोड़ बच्चा रुना ताड़ी ताड़ी बड़ी मेहरबानी ताड़ी तो मारी रखो यार उन्ना ते उन्ना दी के भरमाद खा लिया इटठी अल्लाह नु प्यारी हो गई उन्ना क्यों भैया इसे दी सगी दी नौ दियो असि चार चार लाख का ठोर नहीं खराब करना चाहते प्यो आखे अल्लाह एक चाना सोर उस आखे जा तेन चाना से जेल चुप करा सकना था मेरा सी किसे जात नहीं जा मिन्नत की थी उन्होंने प्यो आखे वास्ते खुदा दे 10,000 महीने दे ले माई त्राए टाइम की रोटी दी है ते साड़ा बच्चा ना रोवे जाट आखे मेरा प्यो हो गया जे रो गया था ਤੁਸੀਂ ਇੱਕ ਫੀਡਰ ਦੋ ਤਾਂ ਫਾਰ ਕੇ ਮੈਨੂੰ ਬਤਾਇਓ ਉਹਨਾਂ ਐਡਾ ਲੰਮਾ ਫੀਡਰ ਪਾਤਿਆ ਜੈਟ ਦੇ ਹੱਥੀ ਚ ਬਤਾਇਆ ਜੈਟ ਬੱਚੇ ਦੇ ਸਿਰਾਂ ਦੀ ਉਭਾਈ ਗਿਆ ਹੁਣ ਜੈਟ ਵੇਦਾ ਰਿਹਾ ਮੈਂ ਕਿਸੇ ਨੇ ਰੋਂਦਾ ਜਹਿੰਗੇ ਮੂੜ ਤੇ ਬੜਾ ਹੈ ਨਾ ਬਾਲ ਆਈ ਤੇ ਕਰੇ ਵਿੱਚ ਗੜਾ ਪੀ ਕੁੱਤੀ ਦੇ ਪੋਤਰਾ ਪੀ ਸਾਰੇ ਘਰ ਦੇ ਜਿਹੜੇ ਇਕੱਠੇ ਬੈਠਾ ਰਹਿ ਲੰਮਾ ਤੇ ਪੀ ਯਾਰ ਭਾਈ ਆ 6 ਸਾਲ ਨਾ ਰੋਵਣ ਦਿੱਤਾ 6 ਸਾਲ ਜੈਟ ਨਾ ਰੋਵਣ ਦਿੱਤਾ छह साल तो बाद बच्चे नु जबान लग गई ये बच्चे नु जबान लगी तो सदया कहीं नु दादू दादू ठठा ओदे जेंद निकल गए उन्ना क्यों था रे अगे ढोर आए हुन बंदिया दी रड़ी पे कर देता है मेरे मेनू हाल एक मेरा सिर उठ के ऐलान की तो पूरी बिरादरी नु भाई साडी बिरादरी वाले ऐलान सुन लो कोई भुल्ले चुके बच्चे दे अगू टपिया किसी का नुकसान हो गया भाई साड़ी का ही जिम्मेवारी नहीं किना इनाम सुनया तो किना कोई ना तकदीर चूहर दे मामे नु चाही आउंदी आई मामा जो टपे ते पिछू चूहर सदया मामू डठा ओदी जिंद निकल गई प्यो नु चेता भी सिर गया प्यो पोतर दे कुछ टप्पण लगे ना प्यो नु आया चेता तेरे ना ना बड़ी मेहरबानी ताड़ी मारे रखो डॉक्टर मुजाहिद साहब जनाब अहमद लाहौर साहब बड़ी मेहरबानी शुक्रिया इलाका जिंदाबाद वसदे रहो बड़ी मेहरबानी खैर होवे तेरा नाम है वो कहता पे हर मैं फिर ये बहुत सरप्राइज लाड़े के नाते नाम करते शुक्रिया ये बहुत सरप्राइज लाड़े के नाते नाम करते हैं जनाब का अल्लाह के लाड़े के नाते ना सुनते हैं ना शुक्रिया आदर मैं फिर ये बहुत सरप्राइज ना शकोट के नाम का नाम करते हैं जनाब का बहुत साजी सुनाओ जरा शेर भी पिता की ओर देन पे खुश रह रहे कि क्यों रहे सारे सुनाई तो दोनों सामने हाल हल के ना हो अक्सर कुछ बंदे ऐसे ना कि जिन्ना जिंदगी कभी बोतल नहीं पीते
ਉਹਨਾਂ ਨੂੰ ਨਾ ਆਵਿਆ ਤਾਂ ਪੀ ਲੈਣਾ, ਕਿਨਾ ਨਾ ਸੁਣ ਲਓ ਕੋਕੋ ਕੋਲਾ ਪੈਪਸੀ ਕੋਲਾ ਸ਼ਿਜ਼ਾਨ ਸੈਵਨ ਅਪ ਮਿਰਿੰਡਾ। ਜਦੋਂ ਦੁਕਾਨ ਤੇ ਗਏ ਜੱਟ ਬੰਦਾ ਹੈ, ਉੱਥੇ ਜਾ ਕੇ ਸਾਰੀਆਂ ਬੋਤਲਾਂ ਦਾ ਚੇਤਾ ਵੀ ਸਿਰ ਗਿਆ। ਦੁਕਾਨਦਾਰ ਨੂੰ ਪਿਆ ਕੇ ਪੱਟ, ਹਾਂਜੀ ਭਾਜੀ ਕਿਉਂ ਪੁੱਟਾ, ਜਬਲ ਜਾਣਦੀ ਤੈਨੂੰ ਨਹੀਂ ਪਿਆਣਾ, ਪੱਟ ਉਹ ਕੁਛ ਮੈਨੂੰ ਦੱਸੋਗੇ ਤਾਂ ਮੈਂ ਪੁੱਟਾਂਗਾ, ਬੋਤਲ ਦਾ ਚੇਤਾ ਵੀ ਸਿਰ ਗਿਆ। ਐ ਨਹੀਂ ਹੁੰਦੀ ਦੀ ਵੀ ਸ਼ੈਤਾਨ ਦੀ ਬੋਤਲ ਪੱਟ, ਸ਼ੈਤਾਨ ਸਮਝ ਆਈ ਉਸ ਪਾਸ ਕਿਸੇ ਬਾਜ ਨਾ ਆਈ। ਉਹ ਜਨਾਬ ਬੋਤਲ ਕਾਲੇ ਰੰਗ ਦੀ ਕੱਢੀ ਪੈਪਸੀ ਦੀ, ਚਾਬੀ ਨਾਲ ਪੱਟੀ ਉਸ ਲੈ ਪਾਈ। ਜੱਟ ਉਹਨੂੰ ਆਖੇ ਨੂੰ ਪੱਟ ਕੇ ਹੇਠਾਂ ਰੱਖੇ ਖੋਰੀ ਵੀ ਪੱਟ, ਉਸੇ ਖੋਰ ਪੱਟੀ ਲੈ ਪਾਈ ਜੀ। ਉਸ ਆਖੇ ਇਹਨੂੰ ਵੀ ਪੱਟ ਕੇ ਥੱਲੇ ਰੱਖ, ਇਹ ਖੋਰੀ ਵੀ ਪੱਟ। ਦੁਕਾਨਦਾਰ ਵੀ ਬੜਾ ਖੁਸ਼ ਹੋ ਗਿਆ। ਦੁਕਾਨਦਾਰ ਦਿਲ ਨੇ ਸੋਚਿਆ ਵੀ ਸ਼ਾਇਦ ਇਸ ਦੇ ਨਾਲ ਕਈ ਮਹਿਮਾਨ ਨੇ ਜਿਹੜੀ ਇਤਨੀਆਂ ਬੋਤਲਾਂ ਪਟਾਈਦਾ ਪਿਆ। ਜੱਟ ਉਹਨੂੰ ਪਿਆ ਕੇ ਬੜਿਆ ਮੈਂ ਦਿਰ ਕੀ ਵੇਨਾ ਪਰ ਪੱਟ ਪੱਟ ਕੇ ਸੱਟੀ ਆ, ਹੁਣ ਉਹ ਬੋਤਲਾਂ ਪੱਟ ਪੱਟ ਕੇ ਰੱਖੀ ਜਾਵੇ। ਜਨਾਬੇ ਮੁਹੰਮਦ ਅਰਸ਼ਾਦ ਨੌਲ ਸਾਹਿਬ ਚੇਅਰਮੈਨ ਸਾਹਿਬ ਮਿਹਰਬਾਨੀ, ਜਨਾਬ ਮਾਸਟਰ ਮੂਸਾ ਸਾਹਿਬ ਔਰ ਵਕੀਲ ਸਾਹਿਬ ਔਰ ਜਨਾਬ ਦਾਦੂ ਨੌਲ ਸਾਹਿਬ ਔਰ ਜਨਾਬ ਚੌਧਰੀ ਰਾਮ ਨਿਵਾਸ ਔਰ ਜਨਾਬ ਭਾਈ ਖੁਰਸ਼ੀਦ ਨੌਲ ਸਾਹਿਬ, ਬੜੀ ਮਿਹਰਬਾਨੀ। ਸਾਰੇ ਗਾਣਿਆਂ ਦੇ ਨਾਂ ਤੇ ਜੋੜੀਆਂ ਬਾਹਰ ਇਨਾਮ ਕਰਦੇ ਹਾਂ ਹਾਜੀ ਮਨਜ਼ੂਰ ਹੁਸੈਨ ਕਿਲ ਸਾਹਿਬ। ਜਨਾਬ ਸ਼ੁਕਰੀਆ, ਬਹੁਤ ਮਿਹਰਬਾਨੀ। ਨਾਲ ਬਰਾਦਰੀ ਸਰਦਾਰਾਂ ਦੀ ਖੈਰ ਹੋਏ। ਜਨਾਬ ਰਜ਼ਨਾਲ ਸਾਹਿਬ ਬਹੁਤ ਮਿਹਰਬਾਨੀ, ਸ਼ੁਕਰੀਆ, ਆਬਾਦ ਰਹੋ, ਵਸਦੇ ਰਹੋ। ਹੌਸਲਾ ਸਾਹਿਬ ਦਾ ਸ਼ੁਕਰੀਆ, ਬਹੁਤ ਬੜੀ ਮਿਹਰਬਾਨੀ ਨਾਲ ਬਰਾਦਰੀ ਕਿ ਜਿਸ ਜਿਸ ਤਰ੍ਹਾਂ ਹੱਕ ਬਣਦਾ ਸਰਕਾਰ ਦਾ ਉਸੇ ਤਰ੍ਹਾਂ ਤੁਸੀਂ ਸੁਣਦੇ ਪਏ ਹੋ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ। ਹਾਂ ਪੜ ਪੜ ਕੇ ਜਦੋਂ 70 ਬੋਤਲ ਪਾੜ ਲਈ ਨਾ, ਆਖਿਰ ਉਹ ਵੀ ਇਨਸਾਨ ਆ ਹੀ ਉਹ ਥੱਕ ਗਿਆ, ਥੱਕੇ ਹੋਇਆ ਮੌਜੂਦ ਪਿਆ ਤੇ ਮੈਂ ਕਿਹਾ ਭਾਜੀ ਤੇਰੇ ਦੂਸਰੇ ਪਰਾਹੁਣੇ ਕਿੱਥੇ ਆਏ? ਜੱਟ ਪਿਆ ਕੇ ਜਵਲ ਜੀ ਭਰਾੜੇ ਭਰੂਣੇ ਕਿਦੂ ਆਏ? ਮੈਂ ਤਾਂ ਖੜਾਕ ਤੇ ਖੋਸ਼ ਖਰਾ, ਤੂੰ ਪੱਟੀ ਚਾਰ ਸਾਰੀਆਂ ਬੋਤਲਾਂ ਸਾਰੇ। ਅਗਲੀ ਗੱਲ ਤੇ ਤਵੱਜੋ ਜੀ, ਇੱਕ ਅੰਨੇ ਹਾਫਿਸ ਨੂੰ ਦੋਸਤਾਂ ਮਜਬੂਰ ਕੀਤਾ, ਅੰਨੀ ਬਲਾ ਉਹਨੂੰ ਦੋਸਤਾਂ ਮਜਬੂਰ ਕੀਤਾ, ਭਾਜਿਆ ਹਾਫਿਸ ਸਾਹਿਬ ਤੁਹਾਨੂੰ ਚੱਲ ਫਿਲਮ ਵਿਖਾਈਏ। ਅੰਨਾ ਪਿਆ ਕੇ ਤੁਹਾਨੂੰ ਸ਼ਰਮ ਤੇ ਹਯਾ ਨਹੀਂ ਹੁੰਦਾ? ਬੜੀਆਂ ਅੱਖੀ ਤਾਂ ਮੇਰੀਆਂ ਹੀ ਨਹੀਂ ਗਈ ਨਾ ਤੇ ਫਿਲਮ ਮੈਂ ਗੋਡਿਆਂ ਨਾਲ ਵੇਖ ਸਾਹਿਬ ਫਿਲਮ ਬੜੀ ਛੋਟੀ ਦੀ ਲੱਗੀ ਹੋਈ, ਤੁਸੀਂ ਫਿਲਮ ਤੋਂ ਲੈ ਵਜਣਾ ਪਿਆ ਕੇ ਹੀ ਅੱਛਾ ਜੇ ਇੰਨੀ ਚੰਗੀ ਲੱਗੀ ਹੋਈ ਤਾਂ ਮੁੜ ਚੱਲ ਕੇ ਵੇਖ ਲੈਂਦੇ ਹਾਂ। ਅੰਨੀ ਬਲਾ ਆਈ ਜ਼ਬਰਦਸਤੀ ਸੈਰ ਵਿੱਚ ਲੈ ਕੇ ਵੜ ਗਏ, ਹਾਫਿਸ ਦੀ ਵੀ ਟਿਕਟ ਲਗੇ ਗਏ, ਉਹਦੇ ਬੇਲੀਆਂ ਦੀ ਵੀ, ਹੁਣ ਆਗੂ ਜਾ ਕੇ ਬਹਿ ਗਏ। ਅੰਨਾ ਕਿਹਾ ਵੇਖਣਾ ਆਏ ਉਸ ਥੱਲੇ ਮੂੰਹ ਕਰਕੇ ਹੱਸਣਾ ਸ਼ੁਰੂ ਕਰ ਦਿੱਤਾ ਅੰਨੇ ਹਾਫਿਸ ਜਨਾਬ ਨਿਆਜ਼ ਕੁਰੈਸ਼ੀ ਸਾਹਿਬ, ਹਾਜੀ ਮਨਜ਼ੂਰ ਹੁਸੈਨ, ਫਿਰ ਜਨਾਬ ਚੌਧਰੀ ਰਾਮ ਨਿਵਾਸ, ਫਿਰ ਜਨਾਬ ਨਿਆਜ਼ ਕੁਰੈਸ਼ੀ ਸਾਹਿਬ ਸਿਰੇ ਗਾਣੇ ਦੇ ਨਾਂ ਤੋਂ ਵੇਲਾ, ਜਨਾਬ ਮਾਰ ਖੁਰਸ਼ੀਦ ਨਾਲ ਔਰ ਜਨਾਬ ਬਹਿਰੀਏ ਮਾਲਿਕ ਦੇ ਮੁਨਸ਼ੀ ਸਾਹਿਬ, ਔਰ ਬੜੀ ਮਿਹਰਬਾਨੀ, ਸ਼ੁਕਰੀਆ, ਇਲਾਕਾ ਜ਼ਿੰਦਾਬਾਦ ਵਸਦੇ ਰਹੋ। ਜਨਾਬ ਚੌਧਰੀ ਰਾਮ ਨਿਵਾਸ, ਫਿਰ ਚੌਧਰੀ ਰਾਮ ਨਿਵਾਸ ਸਿਰੇ ਗਾਣੇ ਦੇ ਨਾਂ ਦੀਆਂ ਵੇਲਾ, ਫਿਰ ਚੌਧਰੀ ਰਾਮ ਨਿਵਾਸ, ਫਿਰ ਚੌਧਰੀ ਰਾਮ ਨਿਵਾਸ, ਫਿਰ ਚੌਧਰੀ ਰਾਮ ਨਿਵਾਸ, ਫਿਰ ਚੌਧਰੀ ਰਾਮ ਨਿਵਾਸ ਹੱਸੀ ਜਾਵੇ। ਯਕਦਮ ਫਿਲਮ ਚੱਲ ਗਈ, ਗੱਲ ਮੁੱਕੀ ਖਲੀ ਨੇ, ਫਿਲਮ ਚੱਲੀ, ਸੁਲਤਾਨ ਰਾਜ ਦਾ ਸ਼ਾਟ ਆਇਆ, ਸੁਲਤਾਨ ਰਾਜ ਡਾਇਲਾਗ ਬੋਲਿਆ। ਅੰਨੇ ਦਿਲ ਨੇ ਸੋਚਿਆ ਸ਼ਾਇਦ ਕੋਈ ਮੈਨੂੰ ਪਿਆ, ਹਾਫਿਜ਼ ਸਾਹਿਬ ਨੂੰ ਕੁਰਸੀ ਤੋਂ ਖੜੇ ਹੋ ਗਏ, ਹਾਫਿਜ਼ ਪਿਆ ਕੇ ਸਰਕਾਰ ਮੈਨੂੰ ਕਿਆ ਪਤਾ ਹੈ ਜੋ ਅਸੀਂ ਤੁਹਾਡੇ ਘਰ ਆਏ ਖੜੇ ਹਾਂ। ਉਸ ਤੋਂ ਬਾਅਦ ਮੁਸਤਫਾ ਕੁਰੇਸ਼ੀ ਡਾਇਲਾਗ ਬੋਲੇ,
नवा ही आया ही सोनिया ਵਿਆਹ ਫਸਾਦਾ ਜੀ ਆ ਜੀ ਹੁਣ ਹੁੰਦੇ ਮੈਂ ਓਏ ਮੈਨੂੰ ਇੰਨਾ ਬਿਰਾਵਾ ਮਜਬੂਰ ਕੀਤਾ ਜਗਾ ਦਾ ਮੁੱਕ ਗਾਣਾ ਲੱਗ ਗਿਆ ਨੂਰ ਜਾਨ ਦਾ ਤੇ ਗਾਣੇ ਦਾ ਪਹਿਲਾ ਬੋਲ ਆਇਆ ਵਾਜਾ ਨਾ ਵਜਾ ਕੋਈ ਢੋਲ ਗਈ ਜ਼ੁਲਫਾ ਕਾਲੀਆਂ ਨੂੰ ਸ਼ਰਮ ਨਹੀਂ ਆਵੇ ਤਾਰੀ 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 ਅਨਾ ਸਾਰਾ ਤਾਰੀ ਜ਼ੁਲਫਾ ਕਾਲੀਆਂ ਨੂੰ ਸ਼ਰਮ ਪਰ ਜਾਨੀਆਂ ਚੁੱਪੀ ਲੈ ਬੱਚਾ ਚੱਲੀ ਪਸੰਦ ਹੈ ਤਬਾਦ ਓ ਯਾ ਚੁੱਪੀ ਨਾ ਆਇਆ ਤੇ ਹਾਫਿਸ ਕਾ ਲੋ ਕਿਆ ਦਾ ਨਾ ਮੋਸ ਨਾ ਉਸ ਦਾ ਮਾ ਕਿਥੋ ਲਾ ਮਾ ਕਿਥੋ ਦਾਦੂ ਨਾਲ ਸਾਹਿਬ ਸ਼ਾਹਦ ਭਾਈ ਬੜੀ ਮਿਹਰਬਾਨੀ ਰਬ ਨਿਵਾਜ ਚੌਧਰੀ ਰਬ ਨਿਵਾਜ ਜਨਾਬ ਮੋਸੇ ਵਕੀਲ ਸਾਹਿਬ ਸਾਹ ਔਰ ਜਨਾਬ ਸਿਰੇ ਗਣੇ ਦੇ ਨਾਂ ਦੇ ਵੇਲਾ ਔਰ ਭਾਈ ਰਜ਼ਵਾਨ ਸਾਹਿਬ ਬੜੀ ਮਿਹਰਬਾਨੀ ਔਰ ਸ਼ਾਹਦ ਭਾਈ ਫਿਰ ਚੌਧਰੀ ਰਬ ਨਿਵਾਜ गल तो तवज्जो भाई दी एक बजू याद आया गाना वालिद बगदादी आख्या सोने की चूड़ी हाथ में सजना बाई हुई मगर मैं सीधा नहीं आख सकता मैं मजबूर मैं गीत नूं पुट्ठा कीता पहले असल गाना तुहानूं सुणाया सोने की चूड़ी हाथ में सजना बाई हुई चौथे काले भाई सोने की चूड़ी हाथ में सजना बाई हुई ਕਿਉਂਕਿ ਸਾਜ਼ਾਂ ਜਿਹੜੇ ਨਾ ਇਹ ਮੇਰੇ ਨਾਲ ਦੇ ਨਹੀਂ ਕਿਉਂਕਿ ਨਾ ਇਹਨੂੰ ਪਤਾ ਹੋਇਆ ਸਾਰਾ ਵੀ ਕੀ ਕਰਨਾ ਸਾਜ਼ਾਂ ਜਨਾਬ ਇਹ ਤਮਾ ਹੈ ਦੇ ਨਾਲ ਦੇ ਆ ਜੋ ਹੁਣ ਇਸਲੇ ਮੇਰੇ ਨਾਲ ਪਹਿਲੀ ਵਾਰੀ ਵਜਾ ਰਹਿ ਮੇਰੇ ਨਾਲ ਜ਼ਿੰਦਗੀ ਵਿੱਚ ਮੈਂ ਹੁਣ ਹੱਥ ਦੇ ਇਸ਼ਾਰੇ ਤਾਂ ਬਸ ਹਾਲਾਤ ਮੇਰੀ ਲੱਗੀ ਖੜੀ ਇਹ ਆਇਆ ਸਰ ਗਾਣਾ ਹੁਣ ਗਾਣਾ ਹੁੰਦਾ ਪਿਆ ਪੁੱਠਾ ਉਹ ਪੁੱਠਾ ਮੈਂ ਕਿਸ ਮੌਕੇ ਤੇ ਕੀਤਾ ਸਾਡਾ ਗਵਾਡੀ ਆਈ ਇੱਕ ਨੂਰਾ ਨੂਰੇ ਨਾਂ ਦਾ ਬੰਦਾ ਮਾਰ ਗਿਆ ਉਹਦੇ ਪੁੱਤਰਾਂ ਨੂੰ ਮੈਂ ਪਰਚਾਵਣ ਗਿਓ ਦੁੱਖ ਸੁੱਖ ਮੈਨੂੰ ਆਵੇ ਕੋਈ ਨਾ ਪਿਆ ਮੈਂ ਉਹਨਾਂ ਦੇ ਘਰ ਵੜੇ ਉੱਤੇ ਐਵੇਂ ਹਾਲੀ ਹਾਲੀ ਦੇ ਬੰਬੇ ਮਗਰ ਨੂਰਾ ਵੀ ਰਾ ਨੂਰਾ ਮਾਰ ਗਿਆ ਦਾਨ ਓਏ ਸਾਰੀ ਦਾਈ ਮਰਦਾ ਉਹਦੇ ਪੋਤ ਪੰਨੇ ਉਹ ਮੇਰੇ ਗਾਲ ਲੱਗੇ नूरे दी फूड़ी सजना रल के विछाई होई नूरे दी फूड़ी रल के सजना विछाई होई
शुक्रिया सरदार पार को आया नूरे भी फूल मुर्ग प्या फेर करे पानी यार लाया गया है नूरे भी फूल पटके ढेर चलिया दे नूरे भी फूल पटके ढेर चलिया दे ढोल बजावे झुमर बजावे नचदे बार चलिया दे नूरे भी फूल गली के सजना छाई होई जिस तरह शादी की खुशी आप मनाई हुई ना इस तरह शादी आई तो पठाने खान उन्होंने शादी मालक सदाया गल सुनने वाली मैं भी उस शादी के मौजूद दस मैं क्या मैं पहले पठाने खान मैं आप सुनना मैं वह बड़ा फैन पहले मैं सुन सब पठाने खान मेरा कोई नहीं पता बेच कोई बंदा ही बैठा नहीं सब मेरी काट कर रही गुलाम फरीद दी काफी सुनाई उस पहले उस काफी सुनाई जिन्हें हेलो वे सही गल नहीं चलता अर्जी अलीत यार बंदा भाई आया उस पठान खान आखिर सानू गाना सुनाओ जी नूर जाना
تیرے بنا یوں گھڑیاں بیتی کدائے نور جہاں تے کدائے پٹھانے خان پٹھانے خان نال والے سائیکل نو آکھے پڑھے لکھے ہو پتر میں نگال ہوں ایک کاپی تے لکھے ہوئے تیرے بنا یوں گھڑیاں بیتی اسا کیسا لکھے ہوئے تو کوئی نہیں کچھ مجھے یاد ہے جیسے تھی فکر بھولو نا تھوڑا جہا میں تیرے کہانی اک کرا جب میں تمہیں اگلا فکر دسے سا بس پوتر عزت کا مسئلہ ہے فکر دسے ہو بھی لو جو تو نہ دسے تو میں تو چبل ہو تھی ویسا اس نے کہ تو شروع کرو اصل گانا ہے نور جانا تیرے بنا یوں گھڑیاں بیتی جیسے صدیاں پٹھانے خان آپ دے رنگ وچ اس طرح سے جنا ایک تھانے دار نال پانچ چار سپاہی انہاں پورے قبرستان دی تلاشی لئی
ਉਹਨਾਂ ਲਾਭ ਲਿਆ। ਨਵੇਂ ਖਾਨ ਸਾਹਿਬ ਇੱਥੇ ਕੀ ਗੱਲ ਹੈ, ਪਠਾਨ ਪਿਆ ਕੇ ਬਹੁਤ ਤਾੜੇਦਾਰ ਸਾਹਿਬ ਜੀ ਨੀਚੇ ਦੇਖੋ ਜੀ ਮਾਰੇ ਵਾਲੇ ਕਾਕਾ ਮਾਰਿਆ ਫਾਤਿਆ ਪੜ ਰਿਹਾ, ਫਾਤਿਆ ਫਾਤਿਆ ਪੜ ਰਹੇ ਚਰਸ ਪੀ ਰਿਹਾ, ਉਹਦਾ ਕੀ ਕਸਮ ਹੈ ਥਾਣੇਦਾਰ ਸਾਹਿਬ ਜੀ ਨੀਚੇ ਦੇਖੋ ਜੇ ਮਾਰੇ ਵਾਲਿਦ ਕਾਕਾ ਮਾਰਿਆ ਫਾਤਿਆ ਪੜ ਰਿਹਾ। ਥਾਣੇਦਾਰ ਕਬਰ ਵੱਲ ਵੇਖਿਆ ਤੇ ਐਡੀ ਸਾਰੀ ਕਬਰ 'ਤੇ ਬੈਠੋ ਹੋਏ ਪਠਾਨ, ਕਿਸੇ ਬੱਚੇ ਦੀ ਕਬਰ ਨਸ਼ੇ ਦੇ ਵਿੱਚ। ਥਾਣੇਦਾਰ ਜਰਾ ਤੂੰ ਥੱਲੇ ਵੇਖੇ ਤਾਂ ਖਾਨ ਸਾਹਿਬ ਇਹ ਤੇਰੇ ਵਾਲਿਦ ਦੀ ਜੇ ਕਿਸੇ ਬੱਚੇ ਦੀ ਕਬਰ 'ਤੇ ਬੈਠਾ ਤੇ ਪਠਾਨ ਰੋ ਕੇ ਪਿਆ ਕੇ ਉਹ ਹਮਾਰਾ ਵਾਲਿਦ ਵੀ ਬਚਪਨ ਮੇ ਮਰ ਗਿਆ ਥਾ। ਦੋ ਨਸ਼ਈ ਅੰਬ ਦਰਖਤ ਹੇਠ ਟੱਪੇ, ਚੰਗੇ ਮੋਟੇ ਮੋਟੇ ਅੰਬ ਵੜੀ ਅੰਬਾਂ ਦੀ ਮੌਸਮ ਆਏ, ਇੱਕ ਨਸ਼ਈ ਦੀ ਅੱਖ ਉੱਤਾ ਗਈ ਤੇ ਆਖੇ ਪਿਓ ਸੁਭਾਨ ਕਿੰਨੇ ਸੋਹਣੇ ਅੰਬੇ ਨੂੰ ਸੁਭਾਨ, ਕਦੀ ਅਸੀਂ ਅੰਬੀ ਹੋ ਗਿਆ ਇਹਨੇ ਲੜੇ ਖਲੋਵੀਆ ਵੀ ਲੋਕ ਸਾਨੂੰ ਵੇਖਿਆ ਬੜਾ ਖੁਸ਼ ਹੋ ਗਿਆ ਸੁਭਾਨ ਅੱਲਾ। ਦੂਆ ਪਿਆ ਕਿਉਂ ਲਾਂਤੀਆਂ ਦਿਲ ਦੀਆਂ ਦਿਲਾਂ 'ਚ ਨਾਰਾ ਜਾਵਾਂ ਇਦੋਂ ਮੋਢਾਂ ਨੂੰ ਚੜ ਬੈਨੇ ਆ ਪਾਂਦਾ ਨੂੰ ਫਾਤ ਤੇ ਲਟੇਕ ਬੈ ਸਮਾਂ ਤੇ ਆਂਬ ਬਾਣ ਪੈਸਾ ਮੋਢਾ ਨੂੰ ਚੜਨਾ ਸ਼ੁਰੂ ਕਰ ਦਿੱਤਾ ਉਹਨੇ ਦੋਵਾਂ ਜਣੇ ਸਾਰੇ ਉੱਚਾ ਨਿਕਲ ਗਏ ਅੰਬਾਂ ਦੀਆਂ ਟੀਣੀਆਂ ਫਾਤ ਤੇ ਲੰਮ ਕੇ ਖਾ ਲਏ। ਖੰਬੇ ਵਾਲ ਹੱਥ ਵਾਲਾ ਜਿਹੜਾ ਇਹਨਾਂ ਦਾ ਸ਼ਹੀ ਉਹ ਪਿਆਖੇ ਮੈਨੂੰ ਮੈਂ ਆਉਂ ਕਲਮੀ ਅੰਬ ਮੈਂ ਕਲਮੀ ਆਉਂ ਇਦਲਾ ਕਿਆ ਗੱਲ ਕਰਨ ਲੱਗਾ ਜੋ ਲੱਕੜ ਟੁੱਟੀ ਨਸ਼ਈ ਟੱਠਾ ਇਲਾ ਤਰੁੱਟ ਗਈ ਜਿਹੜਾ ਉਹ ਤੱਟ ਗਿਆ ਖਲਾ ਜੋ ਪਿਆ ਕੇ ਲਾਉਂਦੀ ਆ ਡਾਇ ਪੈਣ ਦੇ ਹੇਠਲਾ ਪਿਆ ਕੇ ਸੂਰ ਦੇ ਪੋਤਰਾ ਮੈਂ ਪਖਤ ਡੱਠਾ ਲਗੜਾ ਆਪ ਮੈਂ ਨੂੰ ਆਉਂਦੇ ਨਹੀਂ। ਦੋ ਨਸ਼ਈ ਖਲਿਆ ਨਾ ਟ੍ਰੇਨ ਦੇ ਵਿੱਚ ਸਫ਼ਰ ਪਾ ਕਰਨ ਟ੍ਰੇਨ ਦੇ ਵਿੱਚ ਰਾਤ ਦਾ ਟਾਇਮ ਜਿਹੜੇ ਡੱਬੇ 'ਚੋਂ ਦੋਵੇਂ ਨਸ਼ਈ ਖਲਿਆ ਉਸੇ ਡੱਬੇ 'ਚੋਂ ਲਾਈਟ ਚਲੀ ਗਈ ਇੱਕ ਦਿਨ ਪਿਆ ਕੇ ਦਿੱਤਾ ਗੱਡੀ 'ਚੋਂ ਲਾਈਟ ਵੱਗ ਗਈ ਆਈ ਤੇ ਗੱਡੀ ਲੈਣ ਤੋਂ ਲੰਘਦੀ ਹੋਈ ਦੂਆ ਪਿਆ ਕੇ ਕੁੱਤੀ ਨੇ ਪੋਤਲਾ ਤੇ ਖਲਾ ਕੇ ਇਸਦੇ ਪਰੋਂ ਜੰਜੀਰ ਛੇਕ ਜਿਹੜੀ ਲਾਲ ਕਲਰ ਦੀਆਂ ਵਿੱਚ ਬਰੇਕਾਂ ਲੱਗੀ ਉਸ ਟਟੋਲ ਮਟੋਲ ਕੇ ਜੋ ਜੰਜੀਰ ਨੂੰ ਛਿੱਕਿਆ ਤੇ ਆਏ ਕਿਸੇ ਚਾਟ ਜਾਂਦੀ ਉਸ ਆਖਿਆ ਆਮੀ ਵੀ ਰਾਹ ਮੈਂ ਤਾਂ ਕਿਸੇ ਚਾਟ ਲਗਾ ਦਿੱਤੀ ਉਸ ਆਖਿਆ ਚਾਟ ਦੀ ਖੈਰ ਹੈ ਗੱਡੀ ਲੈਣ ਤੋਂ ਲਾ ਜਾਵੇ ਉਹ ਚੱਕੀ ਹੈ ਮੋੜ ਛਿੱਕ ਦੁਬਾਰਾ ਮੋੜ ਛਿੱਕ ਉਸ ਮੋੜ ਆਈ ਤੂੰ ਕਿਸੇ ਸੱਟੀ ਉਸ ਤੀ ਵਾਰੀ ਛਿੱਕਣ ਲੱਗਾ ਤੇ ਲਾਈਟ ਆ ਗਏ ਜਾਂ ਲਾਈਟ ਆਈ ਤੇ ਨਸ਼ਈ ਦੇ ਨਾਲ ਇੱਕ ਮਾਈ ਖਲਿਆ ਹੈ ਨਸ਼ਈ ਉਹਨੂੰ ਬੜਾ ਪਿਆਰ ਨਾਲ ਪਿਆ ਕੇ ਕਿਉਂ ਮੇਰੀ ਭੈਣ ਕੋਈ ਪਤਾ ਮੈਨੂੰ ਚਾਟ ਕਾਹੇ ਵਗਾਈਏ ਅੱਗੋਂ ਮਾਈ ਪਈ ਆਖੇ ਕੁੱਤੀ ਦੇ ਪੋਤਰਾ ਚਾਟ ਤੈਨੂੰ ਮੈਂ ਮਾਰੀਏ ਬੱਚੀ ਕਿਹੜਾ ਜਜੀਰ ਹੈ ਤੇ ਛਿੱਕੀ ਮੇਰੀ ਗੋਦ ਪੈਂਦਾ। ਪਾਕਿਸਤਾਨ ਜ਼ਿੰਦਾਬਾਦ।